किसके सदके अल्लाह फरमाया मेरा हबीब
अगर कहीं ना खलक करा मैं कैलाश की कोई शय ना खलक करा सारा जहान उन्होंने सदके पे अवस्था है तो रुल गई अली थी अली मजलस पूरी हो गई सी मजलस आज बैठे हो आज ते आ गए हो कल पांच मुहर्रम का दिन है घर जाके इधर कल मजलस ते रहा है ना ये नहीं ना रोना होगा मैं मिम्बर ते खड़ा कब्रे हुसैन ते खड़ा ये रोन नहीं होगा तब मैं मजलस इस रोन नहीं होगा ओ कल आंधी वाली है काम करे की करे जिस दी त्राई या चार साल की दी है ना उस मजहर कल बहा के ना बार मारे हवेली का जंदरा तो जंदरा मार के आखे मेरा पुत्र परेशान नहीं होना मैं या तीन चार घंटे तो बाद ना मजलस सोन के आवे सा तो बाद जनर मजलस सोन के जाम है ना तो बाद हुए ता ताला खोल के तो भीन चाह के पूछे मेरा पुत्र है चार घंटे तेरी निबदी के में रही है वाद दिन आपे पता लग रही सी तू एक छोड़ के आया और इन्हीं पति चार घंटे तो बाद मैं घर जाना है हुसैन ने एक छोड़ा है चाली दरवाजे बंद करके प्यार जैसा फात मखनुमा इजाजत ले आई ना जनाब अब्दुल्ला को नबी भी टुरी अब्दुल्ला पे चो सात मारया चाचे जाई तू तो वैसी पिया बेरामा ला ना वेख ना तेरी दो धियां पिया रोनियां तो तेरे पिछन पिछन मरती आंदियां मैं इंज कर चाचे जाई एक बार धियां ने चा के इना दे सात ता चोंद है तो सात अब्दुल्ला दे पास वेख के फरमाया अब्दुल्ला भावे तू बीमार है ते घर च ना ते दोवे धियां तेरे कोल है ना वेखे ना मेरे बिरा दे पास सुबरा है भी बीमार ता दल्ली छटी अब्दुल्ला ओ दिन भी दे भी निभाउनिया रासा ओ का मंजर है रोड़ आउंदा सोचण दा पर नाले नकाम हुंदा तेरे सामने नमूना पेश कर दा रोण मुकद्दर नाल हर किसी नांदा भी नहीं ए थोड़ा रोण जाया भी नहीं ते तुसी जानदे हो आंख चढ़ांदा है ते जमीन ते ढह रहंदा नहीं ओ भावे हाथ पास है तो नहीं नचा सकती दूजे हाथ से रुमाल नहीं बंदी होगी हाथ आए आंसू तू मैं जहरा दी अमानत है जमीन के नहीं जाता रसूल दी दुखे पास से आई थी ओ तेरे आंसू महफूज रखती कल क्या मैं कल वो आंसू तेरी शिफात कर सी और सड़े को कोई अमल नहीं लेकिन थोड़ा रोन साइन पसंद है मैं अक्सर ਪਰ ਸੁਣੀ ਗੱਲ ਮੈਂ ਕਿਸੇ ਜਾਤ ਪੜਦਾ ਪਿਆਸ ਸਰਵੋ ਦੇ ਸ਼ਹਿਰ ਵਿੱਚ ਇੱਕ ਚਿੱਟੇ ਕਪੜੇ ਪਾ ਕੇ ਤਾਂ ਬੰਦਾ ਸਾਹਮਣੇ ਖਲੋ ਰਿਹਾ ਇਦਾਂ ਨਹੀਂ ਮੇਰੇ ਮਗਰ ਇੱਥੇ ਖਲੋ ਹੋਇਆ ਤੇ ਵਿੱਚ ਕੋਈ ਉਸ ਦਾ ਤੰਦਾ ਖੜਾ ਹੈ ਉਹ ਇਸ਼ਾਰਾ ਕਰ ਰਿਹਾ ਮੈਂ ਤਾਂ ਪੜਦਾ ਮਸਾਇਰ ਬੰਦਾ ਹੁੰਗੜਾ ਸ਼ੀਆ ਸਿਰਫ ਸ਼ੀਆ ਬਿਨਾ ਮਜਲਿਸ ਦਾ ਬਾਨੀ ਨਹੀਂ ਆ ਮੈਂ ਉਹਦਾ ਵੇਖਿਆ ਤੇ ਮੈਂ ਆਖਿਆ ਤੇ ਤੇਰੇ ਤਾਂ ਖੁਦਾ ਦੀ ਰਹਿਮਤ ਹੀ ਹੋ ਗਏ ਇੱਕ ਤਾਂ ਗਰੀਬ ਦੀ ਮਜਲਸ ਤੇ ਤੂੰ ਚੌਧਰੀ ਬਣ ਕੇ ਖੜਾ ਚਿੱਟੇ ਕੱਪੜੇ ਪਾ ਕੇ ਲੰਮੇ ਆ ਕੇ ਬਾਤ ਭਾਵੇਂ ਮਜਲਸ ਤੋਂ ਜ਼ਿੰਦਗੀ ਚਾਹਦੀ ਭਾਵੇਂ ਨਾ ਹੋਵੇ ਤਾਂ ਜਾਂਦੀ ਵਾਰੀ ਮੇਰੇ ਗੱਲ ਸੁਣੀ ਜਾ ਅਦਾ ਬਾਬਾ ਜੀ ਕਿਹੜੀ ਗੱਲ ਮੈਂ ਕੇ ਸੁਣ ਕੇ ਜਾ ਗਾਮੇ ਸ਼ਾਹ ਕਰ ਬੁਲਾ ਨਵਾਬਾਂ ਰਾਜਵੀਰ ਲਾਹੌਰ ਮਸ਼ਹੂਰ ਹੈ ਕਿ ਅੱਧਾ ਲਾਹੌਰ ਨਵਾਬਾਂ ਕੋਲ ਹੈ ਨਵਾਬ ਕਜ਼ਰ ਬਾਸ਼ ਜਿਹੜੇ ਅੱਜ ਨਵਾਬ ਨੂੰ ਉਹਨਾਂ ਦਾ ਦਰਤਾ ਆਈ ਉਸ ਮਜਲਸ ਕਰਾਈ ਕਾਮ ਨਾ ਸ਼ਾਹ ਕਰ ਬਰਾਜ ਮਜਲਸ ਸ਼ੁਰੂ ਹੋ ਗਈ ਇੱਕ ਜ਼ਾਕਰ ਸਾਹਿਬ ਆਇਆ ਉਹ ਤੋਂ ਜ਼ਰੂਰ ਜ਼ਾਕਰ ਆ ਮਿੰਬਰ ਤੇ ਆ ਕੇ ਜ਼ਾਕਰ ਖਲੋਤਾ ਤੇ ਸਾਹਮਣੇ ਰੁੱਕਾ ਆ ਗਿਆ ਰੁੱਕੇ ਚ ਕੀ ਲਿਖਿਆ ਜੀ ਸਾਰੀ ਜ਼ਿੰਦਗੀ ਗੁਜ਼ਰ ਗਈ ਕਿਸੇ ਬਜ਼ੁਰਗ ਬੰਦੇ ਹੀ ਰੁੱਕਾ ਵੀ ਲਿਖਿਆ ਕਿ ਸਾਰੀ ਜ਼ਿੰਦਗੀ ਗੁਜ਼ਰ ਗਈ ਹੈ ਸਾਈਆਂ ਦੇ ਦੁੱਖ ਸੋਚਦੇ ਹਾਂ ਲੇਕਿਨ ਸਾਹ ਅੱਜ ਇੰਜ ਦਾ ਮਸਾਇਕ ਸੁਣਾ ਹੈ ਨਾ ਜ਼ਿੰਦਗੀ ਚ ਸੁਣਿਆ ਹੀ ਨਾ ਹੋਵੇ ਉਸ ਰੁੱਕਾ ਪੜਿਆ
सामने मजमई निगाह की चौथे पंजे कदम से नवाब साहब बैठे हुआ चिट्टा लिबास सिर चकी वाई हुई सजरी ताड़ी मुना के मजलस का पानी विस्तार बैठे हुआ उस रुका पढ़ के तो साठे जी रुके तो लिखे हुआ है कि जाकर साहब आज यहीं का मसायब सुनाओ पहले जिंदगी सुने ही ना हो बस सुनो उस आखिर मैं इन दे पढ़ता है कि इस तो वड्डा मसायब केड़ा है कि गरीब हुसैन की मजलस इस गजल बाश अमीर बन के बैठा है अगर कुछ मिलना ही कुछ हासिल करना ही बात गरीब बन के हो कोई सवाब समझ के आंदे कोई सवाल समझ के आंदे कुछ बेताड़ी खड़े होंगे उन्होंने किता जाकर थुड़कता है किता है तेरा कुछ हो सी तो मैं वो गलती कौन कर सकता अल्लाह दे बंदिया अगर साड़ी कौम शिया इस गल का पता लग लेंदा हूं असि मजलस तेरे पे बैठे जे हाँ असि सुनन की पे बैठे असि जिक्र नहीं सुन रहे असि जाकर सुन रहे इमामों की जिंदगी पढ़ा ना छेवे इमाम ने जमान में पर जौक जाकर आए शहर आले मोहम्मद आ छेवे इमाम ने अच्छे दसो कि इमाम वटे आने या वो जाकर वटा जाकर कितना गल होता है मिम्बर मोमिनीन कितना गल है जमीन की आदाते अंदाजा कर लो इतना पसंद है साइयां ने जिक्र वो नौकर मिम्बर तक खलो के पढ़ता पे है उस जिक्र का वारस जमीन ते बह के आता पे है आजादार का मुकाम है अगर वो आजादार रहे फकीरी दुनिया ढूंढते बंदे चिले करते बंदे पता नहीं की किए बंदे अगर फकीर पढ़ने नहीं पता नहीं लगता ये बंदे को अगर मैं के लिए पीर फकीर तो दुआ लवा अब बंदे अंदर निवाल बंदा खलोता ना तब मैं मजलस से लगा बैठता मजलस से लब जाओ सुनो है जरा साथ तो पहले जावे याद रखिया और मजलिस हासिल कर क्यों वैसे बंदे सारे टोरवेन एक भी न रवे खाली सफे मातम इच्छी वे तो उठ बह के दुआ करे ये मासूम का फरमान कि तू अपना टाइम वे के कोई चार जी वैसा कोई चंगा पढ़ सी तो मैं वैसा फरमाया तू थोड़े जैसा पर तो अपना तो कभी ये भी सोची उठ तो वो भी आए बैठे जड़े शाम का बंद करके तेरे घर आनी मैं घर जाना तेरा घंटे दो का सफर होता है तू सब मातम छोड़ के चला रहना तो वे फूफी तो भतीजी पीछा बैठी रहता उसे फूफी का गाना हरा क्या दी है फूफी अम्मा जड़े है रोंदे रोंदे टुर गए ने हान कौन मेरी सैन धी ने पास वे क्या दी मेरा पुत्र ए तेरे बाबे हुसैन ने आजादार हां ते फूफी ने पास वे क्या दी अम्मा वाते रोंदे क्यों हां ते सैना दी तेरे बापे मजलूम दे गांव में अम्मा ए जे रोते हम इना न रोकता दे कोई ना फरमाया मेरा पुत्र तेरे बापे दे गांव में रोना कोई जुर्म है कभी भी रो क्या दी अम्मा जे जुर्म कोई नहीं तो बात मैं जे बापे ने रोती हां तो शिवर मैं तमाचे के मारे लाई आजादार तेरा बड़ा मकाम है अगर आजादारी हथों कुछ सीख तौर पे मदीने जो सैयद जदा होय ना मामला ते पाक मखरा ते इस में सवार मेरे मौला मदीने अल विदा कीता है कितने भी दसों के जिंदगी से ठीक है जिस जिस मकाम पे विदयान जेड़े मदीने बीच बीच छोड़ के गए ਉਹਨਾਂ ਨਾਲ ਵੀ ਤੇ ਜਦੋਂ ਹੋਏ ਨਾ ਮੁਕੰਮਲ ਤੇ ਆਖਰ ਤੇ ਰਹਿ ਗਈ ਦੀ ਜੁਰਾਬੇ ਸੁਭਰਾ ਮੌਲਾ ਹੁਕਮ ਦਿੱਤਾ ਹੈ ਕਿ
ਚਾਬੀਆਂ ਮੇਰੀ ਦੀ ਸੂਰਾ ਦੇ ਹੱਥ ਰੱਖਦੇ ਰਹੇ ਪਾਕ ਕੀਤੀ ਵਸੂਲ ਕਰਦੀ ਰਹੀ ਆਖਰ ਤੇ ਬਚ ਕੇ ਜਨਾਬ ਦੇ ਰੁਮਾ ਬੰਦਿਆਂ ਦੇ ਵਿੱਚ ਇਤਰਾਜ਼ ਕਰਦੇ ਆ ਬਿਮਾਰੀ ਸਨ ਆਪਾਂ ਢੇਰ ਲੱਗ ਗਏ ਬੰਦਿਆਂ ਦੇ ਹੁਸੈਨ ਦੀ ਕੋਈ ਧੀ ਸੂਰਾ ਆਈ ਕੋਈ ਨਾ ਤੇ ਮਲਾਉਣ ਬਕਵਾਸ ਕਰਦੇ ਜਨਾਬ ਦੇ ਸੂਰਾ ਦੀ ਵਾਲਦਾ ਦਾ ਨਾਂ ਆਈ ਹੁਣ ਮੈਂ ਇਬਰਾਹੀਮ ਔਰ ਬੀਬੀ ਕੁਝ ਦਿਨਾਂ ਦੀ ਆਈ ਤਾਂ ਉਹਦੀ ਵਾਲਦਾ ਦੁਨੀਆਂ ਤੋਂ ਰੁਕ ਸਕੋ ਯਤੀਮ ਬੱਚੀ ਆਈ ਆਈ ਮੌਲਾ ਹੁਸੈਨ ਦੀ ਧੀ ਲੇਕਿਨ ਪਾਲਦੀ ਰਹੀ ਹੈ ਪਿੱਛਾ ਸੈਨ ਰੁਬਾ ਔਰ ਇਸ ਸਿਰ ਪਾਲ ਕੇ ਉਹਨਾਂ ਦੀ ਬਾਰਗਾਹ ਇਤਵਾਰ ਕਰਦੀ ਹੈ ਯਾ ਅੱਲਾ ਮੈਂ ਹੁਸੈਨ ਦੀ ਧੀ ਪਲੇਂਦੀ ਪਈ ਹਾਂ ਇਸ ਸੇ ਹੁਸੈਨ ਦੀ ਧੀ ਦਾ ਵਾਸਤੇ ਮੈਂ ਔਲਾਦ ਅਤਾ ਕਰਦਾ ਬੀਬੀ ਦੁਆ ਕਰਦੀ ਹੈ ਜਿਹਦਾ ਮੇਰੇ ਮੁਰਸ਼ਦ ਹੁਸੈਨ ਕਰਦੇ ਹਾਂ ਕਿ ਯਾ ਅੱਲਾ ਮੈਂ ਐਸੇ ਧੀ ਦੇ ਇਸ ਧੀ ਤੋਂ ਬਗੈਰ ਮਨਜਿੰਦਰ ਨਾ ਤਿਆਰ ਮੌਲਾ ਮੇਰੀ ਮਜਬੂਰੀ ਹੈ ਫਰਮਾਇਆ ਕਿ ਤੇਰਾ ਪਰਦਾ ਹਜ਼ਾਰਾਂ ਦੀਆਂ ਧੀਆਂ ਨਾਲੋਂ ਵੱਡਾ ਹੈ ਰੱਦ ਬੰਨ ਕੇ ਆਉਂਦੀ ਹੈ ਮੌਲਾ ਉਹ ਸਰਦਾਰ ਜ਼ਾਦੀਆਂ ਮੈਂ ਉਹਨਾਂ ਦੇ ਕਦਮਾਂ ਦੀ ਖਾਕ ਮੌਲਾ ਮੇਰੀ ਮਜਬੂਰੀ ਕੀ ਕੋਈ ਮੌਲ ਹੈ ਫਰਮਾਇਆ ਕਿਹੜੀ ਹੈ ਫਰਮਾਇਆ ਜਿਨ ਮੈਂ ਪਲੈਂਦੀ ਰਹੀ ਹਾਂ ਔਰ ਮੈਂ ਚਾਬੀਆਂ ਕਿਵੇਂ ਦੇਵਾਂ ਤੂੰ ਕਿਉਂ ਨਾ ਦਿੰਦੀ ਰੋ ਕੇ ਫਰਮਾਇਆ ਮੌਲਾ ਇਸ ਗੱਲੋਂ ਡਰਦੀ ਹਾਂ ਮਾਤੇ ਮੈਂ ਉਹਦੇ ਹੱਥਾਂ ਦਾ ਚਾਬੀਆਂ ਰੱਖਾਂ ਤਾਂ ਦੂਏ ਪਾਸੇ ਮੈਂ ਕਿਹਾ ਕਿ ਇਨਸ਼ਾਅੱਲਾ ਅੱਜ ਮੇਰੀ ਸੱਚੀ ਮਾਂ ਹੋਵੇ ਤਾਂ ਮੈਨੂੰ ਛੋੜ ਕੇ ਨਾ ਮੰਜਿਆ ਮੌਲਾ ਮੈਂ ਇਸ ਗੱਲੋਂ ਡਰਦੀ ਹਾਂ ਫਰਮਾਇਆ ਰੁਬਾਬ ਤੂੰ ਮੇਰੇ ਨਾਲ ਤੋਰ ਮੈਂ ਸ਼ੁਕਰਾ ਨਾਕਸਾਂ ਕਿ ਮਾਂ ਤੋਂ ਚਾਬੀਆਂ ਲੈ ਲੈ ਲੇਕਿਨ ਮੇਰੀ ਸਹਿਨ ਰੁਬਾਬ ਨੇ ਕੰਮ ਕੀਤਾ ਚਾਦਰ ਚ ਮਦੀਨੇ ਤੇ ਚਾਦਰ ਆਮ ਨਾ ਨੱਥੀਆਂ ਤੇ ਕਰਾ ਬਰਾਜ ਚਾਦਰ ਚ ਚਾਬੀਆਂ ਛੁਪਾ ਕੇ ਉਹ ਦੂਜੇ ਪਾਸੇ ਕਰਕੇ ਇਮਾਮ ਹੁਸੈਨ ਦੀ ਕੰਢ ਦੇ ਪਿੱਛੇ ਵੜਾ ਕੇ ਉਹ ਦੂਜੇ ਪਾਸੇ ਕਰਕੇ ਆਖਦੇ ਸੁਬਰਾ ਹੈ ਚਾਬੀਆਂ ਕਬੂਲ ਕਰ ਜਿਸ ਗੱਲ ਦਾ ਡਰ ਆ ਹੁਸੈਨ ਸੁਬਰਾ ਰੋ ਕੇ ਆਖਿਆ ਕਿ ਤੂੰ ਮੇਰੀ ਮਾਂ ਹੈ ਤੂੰ ਅਸ ਕਰ ਦੇ ਸਕੀਨਾ ਦੀ ਬਾਤ ਫਰਮਾਇਆ ਮੇਰਾ ਬਚੜਾ ਮੇਰੀ ਧੀ ਹੈ ਫਰਮਾਇਆ ਤੇਰੀ ਹੋਵਾਂ ਤਾਂ ਸਕੀਨਾ ਲਈ ਵੈਂਦੀ ਹੈ ਤਾਂ ਮੈਨੂੰ ਛੱਡੀ ਵੈਂਦੀ ਹੈ ਇੱਕ ਲੱਭ ਗਈ ਚਾਬੀਆਂ ਤੋਰ ਪੈ ਸਈਅਦ ਸਾਰੀਆਂ ਹਸਤੀਆਂ ਨਾਲ ਮੇਰੇ ਮੌਲਾ ਇੱਕ ਇੱਕ ਵਾਰ ਵਿਦਾ ਕੀਤਾ ਤੇ ਉਹ ਮਜ਼ਲੂਮਾ ਸਹਿਣੇ ਜਿਸ ਨਾਲ ਇਮਾਮ ਤਰੇ ਵਾਰ ਵਿਦਾ ਕੀਤਾ ਤੁਰਦੇ ਹਾਂ ਇਮਾਮ ਪਿੱਛਾ ਭੱਜ ਕੇ ਦਾਮਨ ਪਕੜ ਲੈਂਦੀ ਆਈ ਰੋ ਰੋ ਕੇ ਆਦੀ ਆਈ ਬਾਬਾ ਇਸ ਵਾਸਤੇ ਮੈਨੂੰ ਛੋੜੀ ਵੇਂਦਾ ਮੇਰੀ ਮਾਂ ਕੋਈ ਨਹੀਂ ਦਾਮਨ ਪਕੜ ਕੇ ਆਦੀ ਆਈ ਬਾਬਾ ਇਸ ਵਾਸਤੇ ਛੋੜੀ ਵੇਂਦਾ ਮੈਂ ਬਿਮਾਰ ਹਾਂ ਮੌਲਾ ਵੱਧ ਮਿੰਨਤਾਂ ਕਰਕੇ ਪਹੁੰਚਦੇ ਹਾਂ ਆਖਰੀ ਵਾਰੀ ਵਕਤ ਫਰਮਾਇਆ ਹੈ ਕਿ ਬਾਬਾ ਮੈਨੂੰ ਕਿਉਂ ਛੁੜੇਗਾ ਮੈਂ ਬਿਮਾਰ ਹਾਂ ਇਸ ਵਾਸਤੇ ਬਾਬਾ ਮੈਂ ਸ਼ਿਕਾਇਤ ਨਾ ਕਰ ਸਕਾਂ ਬਾਬਾ ਭਾਵੇਂ ਮੇਰੇ ਨਾ ਤੁਰਿੰਦਾ ਹੋਇਆ ਨਾ ਔਖਾ ਭਾਵੇਂ ਸੌਖਾ ਮੈਂ ਨਾਲ ਤੁਰਦੀ ਰਹਿ ਸਾਂ ਬਾਬਾ ਅਗਰ ਮਾਮਲ ਤੇ ਜਾ ਕੋਈ ਤਾਂ ਮੈਂ ਨਾਲ ਦੌੜਦੀ ਆਉ ਸਾਂ ਇਮਾਮ ਫਰਮਾਇਆ ਸੁਬਰਾ ਤੂੰ ਜੋ ਨਹੀਂ ਜਾਣਦੀ ਮੈਂ ਜਾਣਦਾ ਫਰਮਾਇਆ ਬਾਬਾ ਉਹ ਕਿਹੜੀ ਗੱਲ ਫਰਮਾਇਆ ਮੇਰੀ ਵੀ ਕੋਈ ਮਜਬੂਰੀ ਹੈ ਬਾਬਾ ਕਿਹੜੀ ਮਜਬੂਰੀ ਹੈ ਫਰਮਾਇਆ ਮੇਰੀ ਵੀ ਮਜਬੂਰੀ ਹੈ ਆ ਮੈਨੂੰ ਕੋਈ ਵਕਤ ਯਾਦ ਪਿਆ ਹੁੰਦਾ ਹੈ ਸੁਬਰਾ ਬਾਬੇ ਦੇ ਪਾਸ ਵੇ ਕੇ ਦੀ ਬਾਬਾ ਉਹ ਮਜਬੂਰੀ ਤੇ ਦੱਸ ਇਮਾਮ ਫਰਮਾਇਆ ਮਜਬੂਰੀ ਹੈ ਜਦਾਂ ਬਾਜ਼ਾਰੇ ਸ਼ਾਮ ਵਿੱਚ ਮੇਰੀਆਂ ਭੈਣਾਂ ਦਾ ਵੀਆ ਟੁਰਨਾ ਨਾ ਡਰਦਾ ਇਸ ਵਾਸਤੇ ਕਮੀਨੇ ਜਨਾ ਕੋਲੋਂ ਪੱਥਰ ਮਾਰੋ ਜਿਸ ਦੀ ਸ਼ਕਲ ਜ਼ਾਰਾ ਨਾ ਮੇਰੀ ਵੀ ਮੇਰੀ ਵੀ ਕੋਈ ਮਜਬੂਰੀ ਹੈ ਤੋਰ ਪੈ ਸੁਬਰਾ ਛੱਡ ਕੇ ਤਾਰੀਖ ਆ ਗਿਆ ਗੱਟੇੜ ਮੰਜ਼ਲ
ਸਾਈਆਂ ਸਫ਼ਰ ਕਰ ਲਿਆ, ਡੇਢ ਮੰਜ਼ਿਲ ਕਮ ਅਜ਼ ਕਮ ਹੁੰਦਾ ਡੇਢ ਮੀਲ। ਕਈ ਆਖਿਆ ਦੀ ਮੰਜ਼ਿਲ ਤਰੇ ਮੀਲ ਦੀ ਹੁੰਦੀ ਹੈ, ਲੇਕਿਨ ਸਫ਼ਰ ਹੋ ਗਿਆ ਜਿੱਦਾਂ ਕੁਛ ਸਫ਼ਰ ਕੀਤਾ ਨਾ। ਔਰ ਮਾਮਲ ਦੋ ਵਾਰੀ ਸਾਦਾ ਦੂਰੀ ਮਾਮਲਾ ਤੇ ਚੜ੍ਹ ਕੇ ਦੋ ਵਾਰੀ ਮੈਂ ਦੂਸਰੀ ਵਾਰ ਕੇ ਪੜ੍ਹਦਾ ਤੁਰੇ ਨਾ ਤੇ ਸੈਨ ਫਿਜ਼ਾ ਦੀ ਨਿਗਾਹ ਪਈ ਮਾਮਲ ਤੇ ਬੈਠਿਆ ਪਿੱਛੋਂ ਵੇਖਿਆ ਦੀ ਹਜ਼ਾਰਾਂ ਦਲਾਲ ਇੱਕ ਵਾਰੀ ਮਾਮਲ ਰੋਕ। ਫਰਮਾਇਆ ਅੰਮਾ ਫਿਜ਼ਾ ਕੀ ਹੋਈ? ਫਰਮਾਇਆ ਮੈਂ ਭਾਵੇਂ ਜ਼ਈਫ ਹਾਂ ਭਾਵੇਂ ਮੈਂ ਬੁੱਢੀ ਹਾਂ, ਥੋੜਾ ਦਿਸਦਾ ਹੋਏ ਨਾ ਤੇ ਸ਼ੱਕ ਪਾਉਂਦਾ ਕੋਈ ਪਿੱਛੇ ਸ਼ੈ ਪਈ ਹੁੰਦੀ ਹੈ। ਜ਼ਾਰਾ ਦਾ ਲਾਲ ਇਲਮੇ ਇਮਾਮਤ ਨਾਲ ਬੜਾ ਪਿੱਛਾ ਨਿਗਾਹ ਕਰ, ਮੈਨੂੰ ਇੰਜ ਲੱਗਦਾ ਜਿਵੇਂ ਸੂਹਰਾ ਦੌੜੀ ਆਉਂਦੀ ਹੈ। ਜਦੋਂ ਇਮਾਮ ਦੀ ਨਿਗਾਹ ਪਈ ਇਮਾਮ ਕੂਕਾ ਮਾਰ ਕੇ ਹੁਣ ਰੋ ਕੇ ਫਰਮਾਇਆ ਪਾਸ ਜਲਦੀ ਕਰ ਹੁਕਮ ਦੇ ਕੇ ਮਾਮਲਾ ਰੋਕ ਦੇ। ਮੌਲਾ ਕਿਉਂ ਹੁਕਮ ਦਿੱਤਾ? ਫਰਮਾਇਆ ਮੇਰੀ ਸੂਹਰਾ ਦੌੜੀ ਆਉਂਦੀ, ਮੈਂ ਆਪਣੀ ਅੱਖਾਂ ਨਾਲ ਰਵਾਇਤ ਪੜ੍ਹੀਏ ਜਦੋਂ ਸੁਣਿਆ ਨਾ ਕਿ ਸੁਭਰਾ ਦੌੜੀ ਆਉਂਦੀ ਆ। ਅਜੇ ਮੌਲਾ ਅਬਾਸ ਹੁਕਮ ਨਹੀਂ ਦਿੱਤਾ ਮਾਮਲ ਬਹਾਵਣ ਦਾ, ਦੋ ਸੈਣੀ ਖਲੋਤੇ ਮਾਮਲਾ ਤੋਂ ਰੱਥੀਆਂ ਨੇ, ਇੱਕ ਅਲੀ ਦੀ ਵੱਡੀ ਧੀ ਜ਼ੈਨਬ, ਇੱਕ ਅਸਲਰ ਦੀ ਮਾਰ ਵਾ ਹੋਠ ਖਲੋਤੇ ਆਨ ਸੈਣੀ ਲੜ ਪਈਆਂ ਤੇ ਹੱਥ ਵਧਾ ਵਧਾ ਕੇ ਆਦੀਆਂ ਸੁਭਰਾ ਜਲਦੀ ਆ, ਤੇਰਾ ਵਿਛੋੜਾ ਸਾਂਭਾ ਰਹਿੰਦਾ। ਇੱਕ ਨਾ ਕਿ ਸੁਭਰਾ ਸਾਰੀਆਂ ਹਸਤੀਆਂ ਮਾਮਲਾ ਤੋਂ ਉਤਰੀਆਂ। ਇਹ ਜਿਹੜਾ ਜਨਾਬ ਅਲੀ ਅਕਬਰ ਤੋਂ ਬੀਬੀ ਜੁਦਾ ਹੋਈ ਹੈ ਨਾ, ਇਹ ਪਹਿਲੀ ਦਫਾ। ਦੂਸਰੀ ਦਫਾ ਜਦਾਂ ਬੀਬੀ ਪਹੁੰਚੀ ਇਮਾਮ ਫਰਮਾਇਆ ਸੁਭਰਾ ਕਿਉਂ ਮੈਂ ਵਜਣ ਦੇਣੀ? ਉਹ ਕਹਿੰਦੀ ਬਾਬਾ ਮੈਨੂੰ ਉਹਨਾਂ ਲੁਗੜੀਆਂ ਹਵੇਲੀਆਂ ਤੋਂ ਡਰ ਲੱਗਦਾ। ਬਾਬਾ ਇਤਨੀਆਂ ਰੌਣ ਕਿਉਂ? ਬਾਬਾ ਜਾਣਦੇ ਹੋ ਨਾ ਤਾਂ ਬੇਸ਼ੱਕ ਜਾਓ, ਲੇਕਿਨ ਇੱਕ ਮਿੰਨਤ ਤੇ ਲਓ। ਫਰਮਾਇਆ ਕਿਹੜੀ ਮਿੰਨਤ? ਬਾਬਾ ਤੁਸੀਂ ਲੱਗੇ ਵਜੋ ਇੰਜ ਕਰੋ ਚਾਚੇ ਅਬਾਸ ਨੂੰ ਤਾਂ ਛੋੜੀ ਬਣੀ। ਫਰਮਾਇਆ ਬਾਬਾ ਮੈਂ ਘਰ ਜਰਾਸਾਂ ਇਹ ਮੇਰੀ ਹਵੇਲੀਆਂ ਦੇ ਪਰ ਬੈਸੀ। ਫਰਮਾਇਆ ਸੁਗਰਾ ਅਬਾਸ ਤੋਂ ਬਗੈਰ ਨਿਭਦੀ ਨਹੀਂ। ਬਾਬਾ ਅਬਾਸ ਨੂੰ ਲੈ ਵੇਂਦੇ ਹੋ ਵਤ ਵੀਰ ਅਕਬਰ ਨੂੰ ਛੋੜੀ ਬਣਜੋ। ਫਰਮਾਇਆ ਸੁਗਰਾ ਅਕਬਰ ਵੀ ਨਾਲ ਬਣਨਾ ਹੈ। ਬਾਬਾ ਵਤ ਕਾਸਮ ਨੂੰ ਛੋੜੀ ਬਣਜੋ। ਮਰਦਾਂ ਦੇ ਨਾਂ ਲੈ ਵੱਧ ਰੋ ਰੋ ਕੇ ਆਦੀ ਹੈ। ਬਾਬਾ ਜੇ ਮਰਦਾਂ ਚੋਂ ਕਿਸੇ ਤੋਂ ਛੁੜਾਉਂਦੇ ਇੰਜ ਕਰੋ ਵੱਤ ਮੇਰੀ ਵੱਡੀ ਫੁੱਫੀ ਜ਼ੈਨਬ ਆਲੀਆਂ ਛੋੜੀ ਬਣਜੋ। ਫਰਮਾਇਆ ਮੇਰੀ ਧੀ ਤੇਰੀ ਵੱਡੀ ਫੁੱਫੀ ਨੂੰ ਲੈ ਨਾ ਜਾਵਾਂ ਤੇ ਅੱਲਾ ਦਾ ਦੀਨ ਨਹੀਂ ਬਚਦਾ। ਬਾਬਾ ਵੱਤ ਮੇਰੀ ਛੋਟੀ ਫੁੱਫੀ ਵੱਤ ਅੱਬਾਸ ਦੇ ਹਿੱਸੇ ਦੀ ਭੈਣ ਦਾ ਨਾਂ ਲਿਆ। ਇਸ ਵਕਤ ਸਾਰਿਆਂ ਤੋਂ ਹੋ ਗਿਆ ਨਵੀਂ ਨਿਕਾਰ ਉਸ ਵਕਤ। ਫਰਮਾਇਆ ਬਾਬਾ ਵੱਤ ਇੰਜ ਕਰੋ ਤੇ ਕਿਸੇ ਨੂੰ ਮੈਨੂੰ ਛੋੜੇਂਦੇ ਤਾਂ ਵੱਤ ਇੰਜ ਕਰੋ ਸਕੀ ਨਾ ਤਾਂ ਛੋੜੀ ਮੈਂ। ਫਰਮਾਇਆ ਸੁਗਰਾ ਤੂੰ ਜਾਣਦੀ ਮੈਂ ਜਿਹੜਾ ਕੰਮ ਸਕੀਨਾ ਕਰਨਾ ਹੈ, ਅਗਰ ਤੂੰ ਹੋਵੇ ਨਾ ਤੂੰ ਇੱਥਾ ਸੋਹਣਾ ਤਾਂ ਤੈਨੂੰ ਇੱਥਾ ਮੌਤ ਵਾਕੇ ਹੋ ਜਾਵੇ। ਬਾਬਾ ਹੋਣਾ ਕੀ ਹੈ? ਫਰਮਾਇਆ ਕੋਈ ਮਰਦ ਹੋਣਾ ਹੈ, ਆਪਣੀ ਗੱਲ ਨਹੀਂ ਦੱਸੀ, ਕੋਈ ਮਰਦ ਹੋਣਾ ਹੈ ਤੇ ਸਕੀਨਾ ਦੇ ਨਾਲ ਉਹਦਾ ਰਿਸ਼ਤਾ ਹੋਣਾ ਹੈ, ਉਸ ਦਾ ਸਰ ਸਜਦੇ ਚ ਹੋਣਾ ਹੈ ਤਾਂ ਕਾਤਲ ਜ਼ਰਬਾਂ ਚਲਾਉਣੀਆਂ ਤੇ ਸਕੀਨਾ ਮਿੰਟਾਂ ਕਰਨੀਆਂ। ਬਾਬਾ ਉਹ ਮਰਦ ਕੌਣ? ਫਰਮਾਇਆ ਸੁਮਰਾ ਉਹ ਤਾਂ ਗੱਲ ਦੱਸਣੀ ਨਹੀਂ, ਰਾਹ ਚ ਰੱਖਿਆ। ਲੇਕਿਨ ਉਸ ਵਕਤ ਆਦੀ ਬਾਬਾ ਜਾਣਦੇ ਹੋ ਤੇ ਜਾਓ ਬਾਤ ਇੱਕ ਮਿਹਨਤ ਹੈ ਨਾ। ਫਰਮਾਇਆ ਕਿਹੜਾ? ਬਾਬਾ ਵੱਲ ਅਸਗਰ ਮਿਹਨਤ ਦਿੱਤੀ ਹੈ, ਅਸਗਰ ਮਿਹਨਤ ਦਿੱਤੀ ਜਾ। ਫਰਮਾਇਆ ਸੁਮਰਾ ਅਸਗਰ ਹੈ ਕੁਝ ਦਿਨਾਂ ਦਾ ਤੇ ਛੋਟੇ ਮਾਲ ਮਾਂ ਤੋਂ ਬਗੈਰ ਰਹਿੰਦੇ ਨੇ ਤੇ ਬਾਬੇ ਦੇ ਪਾਸੇ ਹੱਥ ਬਣ ਗਿਆ ਦੀ ਬਾਬਾ ਬੇਸ਼ੱਕ ਛੋਟੇ ਬਾਲ ਮਾਵਾਂ ਤੋਂ ਬਗੈਰ ਨਹੀਂ ਰਹਿੰਦੇ। ਬਾਬਾ ਮੈਂ ਇਸ ਗੱਲ ਨੂੰ ਇੰਜ ਪਲੇਸਾਂ ਹੁਣ ਮਾਰ ਬਾਪ ਭੁੱਲ ਗਏ। ਫਰਮਾਇਆ ਨਹੀਂ ਸੁਭਰਾ ਮਜਬੂਰੀ ਹੈ। ਉਸ ਵਕਤ ਫਰਮਾਇਆ ਬਾਬਾ ਜੇ ਨੂੰ ਨਾ ਦੇਖਦੇ ਇੱਕ ਵਾਰੀ ਮੈਂ ਹੱਥ ਵਧੇਂਦੀ ਹਾਂ ਜੇ ਅਸਗਰ ਆ ਗਿਆ ਤਾਂ ਮੈਂ ਗੱਲ ਨਾਲ ਲਾ ਲੈ ਸਾਂ, ਜੇ ਲੱਗ ਗਿਆ ਤਾਂ ਵੱਧ ਥੋੜ੍ਹਾ ਥੋ ਬਹਿੰਦਾ ਹੋਇਆ ਤਾਂ ਬੇਸ਼ੱਕ ਲੈ ਲਓ। ਮੇਰੀ ਸੈਨ ਹੱਥ ਵਧਾਇਆ ਅਸਗਰ ਮੈਂ ਤੇਰੀ ਪਿਆਰੀ ਭੈਣ ਹਾਂ, ਅਸਗਰ ਮੈਂ ਤੇਰੀ ਵੱਡੀ ਭੈਣ ਹਾਂ, ਅਸਗਰ ਮੈਂ ਤੇਰੀ ਬਿਮਾਰ ਭੈਣ ਹਾਂ, ਅਸਗਰ ਇਹ ਸਾਰੇ ਛੋੜੀ ਹੋਏ ਤੇ ਤੂੰ ਵੀ ਛੋੜੀ ਬਹਿੰਦਾ ਮੇਰੀ ਸੈਨ ਦੀ ਗੱਲ ਕਰਨ ਦੀ ਦੇਰ
ਕਰਾਈ ਅਸਗਰ ਜਿਉਂ ਜੰਮ ਲਿਆ ਤਾਂ ਕਿ ਸੁਬਹ ਰਾਤੀ ਗੱਲ ਚ ਲੱਗਾ ਤੇ ਉਹ ਸਾਖ ਇਮਾਮ ਹੱਥ ਵਧਾ ਗਿਆ ਤੇ ਅਸਗਰ ਤੂੰ ਮੇਰੇ ਨਾਲ ਨਹੀਂ ਵਜਣਾ ਇਮਾਮ ਹੱਥ ਵਧਾਏ ਅਸਗਰ ਤੂੰ दूसरे पासे कर लिया मेरी वड्डी सहन हाथ वधाए असगर मुंह पिछा कर लिया जेड़ी सच्ची मार वाह भाई हाथ वधाए असगर ना पिछा ओ सर तमाम सुगरा नाते सुगरा असगर ते नहीं छोड़ेगा लेकिन इजाजत दे असगर ते काम में कुछ गल कर ला फरमाया बाबा है कि नहीं जितनी मर्जी है करो मेरे मौला हुसैन असगर ते मुंह नाल दम लाया दो हरफी गल की जिन्हें सुबरा दी गर्दन पाई आसमत जल्दी नाल छोड़ के तड़प के बाबे दे सीने ते आके लगा है सुबरा जान पे बाबे दे कदमा पे रो क्या दिए बाबा हुण बेशक लै बंद लेकिन सवाल ये करन दिया बाबा इहदे नाल गल केड़ी कीती है इमाम फरमाया सुबरा ए ओ को जाके असगर भैन कोल रह के तेरे हिस्से दा तराए फल्ला तीर कौन जल असगर करबला दी आखरी कुर्बानी लुबड़िया हवेलियां होसन तो मैं होसा चाली दरवाजे अंदाजे लगे हुए होसन तो मैं रेती रासा पापा हूं मैं इतनी रोना लेकिन याद रखिया बाबा तुसी तुरे बंदे हो ते तुसी मदीना छरना अल्लाह जाने मैं जिंदा रहना या कोई ना ते बाबा तेरे नाल वादा ते कर दिया अगर जिंदा रही ना ते तुसी खैरियत नाल सारे वापस आ गए बाबा मैं सारे मिल सां चाहूं सजना कोई ना मिल सके अल्लाह हु अकबर बाबा पहला सज्जन मेरा चाचा अब्बास सुरा क्यों ना मिल से बाबा इस वास्ते नहीं लिस्ट च सारिया के ना लिखे समय उजड़ी दा कोई नहीं लिखा सैयदा दिन सुबरा दूसरा सज्जन केड़े रो रो के आदिए बाबा दूसरा सज्जन असगर बीमार हुआ सैयदा दिन सुबरा तेरी कुछ नहीं लगती फरमाया लगती हो मैंने छोड़ के ना बजे सैयदा दिन सुबरा तेरी जा सज्जन केड़े फरमाया मेरे हिस्से दा भी अकबर बाबा जिस मैंने मामल तो लाया चौथा सज्जन केड़े बाबा जे सच पुछदा है चौथा सज्जन तुसी आप बाबा मैं तुहानू ही कोई ना मिलसा रोण आलियां दे मौला ए गल सुनिए भज भी मलरो मैं सारा सुवरा नाथा ते चाया है भी दे सर दा पोस लै के आदर सुवरा अब्बास न मिल तेरी मर्जी सुवरा रबाब न मिले या ना मिले तेरी मर्जी अकबर न मिले या ना मिले तेरी मर्जी सुवरा मैं न मिल गए बाबा क्यों फरमाया सुवरा मैं वाल के कोई लवाना बाबा वजह क्या फरमाया सुवरा जड़ा दस्या ही सकीना कह मरद भी कर दंदे जरपा चढ़ियान सकीना मिलता गन्यान सुवरा हो और मरद कोई न होना सुवरा हुआ तेरा बाबा हो सोना होना है तेरे दिन तो दसा होना है अल्लाह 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 अल्लाह